ਨਸ਼ਿਆਂ ਵਿੱਚ ਡੁੱਬ ਰਿਹਾ ਪੰਜਾਬ, ਮੇਰੇ ਪੰਜਾਬ ਦੇ ਵਿੱਚ ਹੁਣ ਸਤਲੁਜ, ਰਾਵੀ ਤੇ ਬਿਆਸ ਨਹੀਂ, ਨਸ਼ਿਆਂ ਦੇ ਚੋ ਵਗਦੇ ਨੇ, ਹਰ ਸ਼ਹਿਰ ਪਿੰਡ ਪਿੰਡ ਵਿੱਚੋਂ ਦੀ ਲੰਘਦੇ ਨੇ, ਵਹਾ ਕੇ ਲੈ ਜਾਂਦੇ ਨੇ ਹਰ ਘਰ ਦੀ ਖੁਸ਼ੀ, ਗੱਭਰੂਆਂ ਦੀ ਮੁਸਕਾਨ ਕਰ ਜਾਂਦੇ ਨੇ ਲਹੂ ਲਹਾਨ, ਮਾਪਿਆਂ ਦੇ ਅਰਮਾਨ। ਹੁਣ ਤੇ ਦਵਾਖਾਨਿਆਂ ਵਿੱਚ ਦਵਾ ਨਹੀਂ, ਜ਼ਹਿਰ ਵਿਕਦੀ ਹੈ, ਜ਼ਿੰਦਗੀ ਦੀ ਥਾਂ ਤੇ ਮੌਤ ਮਿਲਦੀ ਏ। ਇਹ ਦਵਾਖਾਨੇ, ਮਨਜ਼ੂਰ ਸ਼ੁਦਾ ਜਲਾਦਖਾਨੇ, ਇਹਨਾਂ ਅੰਦਰ ਬੈਠੇ ਪੜ੍ਹੇ ਲਿਖੇ ਜਲਾਦ ਕਰ ਰਹੇ ਨੇ ਬਰਬਾਦ ਸਾਡਾ ਅੱਜ ਅਤੇ ਆਉਣ ਵਾਲਾ ਕੱਲ੍ਹ। ਕਿ ਤੁਸੀਂ ਕਦੇ ਉਸ ਮਾਂ ਦੇ ਵਿਰਲਾਪ ਨੂੰ ਸੁਣਿਆ ਹੈ ਜਿਸ ਦਾ ਪੁੱਤ ਨਸ਼ਿਆਂ ਦੀ ਭੇਂਟ ਚੜ੍ਹ ਗਿਆ ਹੋਵੇ, ਸੜ ਗਿਆ ਹੋਵੇ, ਘੁੱਟ ਘੁੱਟ ਕੇ ਮਰ ਗਿਆ ਹੋਵੇ? ਨਹੀਂ ਤਾਂ ਅੱਜ ਸੁਣ ਲੈਣਾ ਉਸ ਮਾਂ ਦੀ ਦੁਹਾਈ ਜੋ ਕਹਿ ਰਹੀ ਹੈ, ਇਸ ਸਮਾਜ ਨੂੰ ਕੋਈ ਹੈ ਜਿਹੜਾ ਮੋੜ ਲਿਆਵੇ ਮੇਰੇ ਲਾਲ ਨੂੰ? ਉਹ ਦੁਖਿਆਰੀ ਮਾਂ ਕੀ ਜਾਣੇ ਕਿ ਮਰੇ ਹੋਏ ਕਦੀ ਵਾਪਸ ਨਹੀਂ ਆਉਂਦੇ, ਪਰ ਅਸੀਂ ਹੋਰ ਮਰਨ ਵਾਲਿਆਂ ਦੀ ਜ਼ਿੰਦਗੀ ਦੇ ਪਹਿਰੇਦਾਰ ਬਣ ਸਕਦੇ ਹਾਂ, ਮੌਤ ਅੱਗੇ ਫੌਲਾਦ ਬਣ ਕੇ ਖੜ ਸਕਦੇ ਹਾਂ, ਇਹਨਾਂ ਜਲਾਦਾਂ ਦੇ ਨਾਲ ਲੜ ਸਕਦੇ ਹਾਂ। ਚਲੋ ਫਿਰ ਆਓ ਰੋਕ ਦਈਏ ਇਹ ਨਸ਼ਿਆਂ ਦੇ ਸਲਾਬ ਨੂੰ, ਚਲੋ ਫਿਰ ਆਓ ਅੱਜ ਰੋਕ ਦਈਏ ਇਹ ਨਸ਼ਿਆਂ ਦੇ ਸਲਾਬ ਨੂੰ। ਉਹ ਮੇਰੇ ਡੁੱਬਦੇ ਹੋਏ ਪੰਜਾਬ ਨੂੰ, ਮੇਰੇ ਡੁੱਬਦੇ ਹੋਏ ਪੰਜਾਬ ਨੂੰ।